ਹੈਲੋ एवरीवन ਵੈਲਕਮ ਟੂ ਸਟੱਡੀ ਸ਼ੌਕਰਸ ਹੇਅਰ ਸਟੱਡੀ ਬਿਕਮਸ ਈਜ਼ੀਅਰ। ਤਾਂ ਆਪਾਂ ਪਹੁੰਚ ਚੁੱਕੇ ਹਾਂ ਜੀ ਤੁਹਾਡੇ ਲਈ ਮਾਸਟਰ ਕੈਡਰ ਦੇ ਨਾਲ ਰਿਲੇਟਡ ਇੱਕ ਨਵੀਂ ਖਬਰ ਲੈ ਕੇ, ਜਿਹੜੀ ਕਿ ਅਖਬਾਰ ਦੇ ਵਿੱਚ ਅੱਜ ਇਹ ਆਰਟੀਕਲ ਜਿਹੜਾ ਆਇਆ ਸੀ ਤੇ ਅਖਬਾਰ ਦੀ ਇਸ ਖਬਰ ਨੂੰ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। 3704 ਮਾਸਟਰ ਕੈਡਰ ਇਹਦੇ ਵਿੱਚ ਆਪਾਂ ਦੇਖਾਂਗੇ ਕਿ ਕੀ ਰੀਜ਼ਨਸ ਜਿਹੜੇ ਆ ਬਣਦੇ ਆ ਕਿ ਸੈਕਿੰਡ ਲਿਸਟ ਆਉਣ ਦੇ, ਕੀ ਕੁਛ ਇਹਦੇ ਵਿੱਚ ਖਬਰ ਦੇ ਵਿੱਚ ਦੱਸਿਆ ਗਿਆ। ਡਿਟੇਲ ਦੇ ਵਿੱਚ ਇਸ ਵੀਡੀਓ ਨੂੰ ਸਟੱਡੀ ਕਰਾਂਗੇ। ਈਟੀਟੀ ਬਾਰੇ ਵੀ ਇਹਦੇ ਵਿੱਚ ਆਪਾਂ ਸਟੱਡੀ ਕਰਾਂਗੇ, ਦੇਖਾਂਗੇ ਕਿ ਕੀ ਜਿਹੜੀ ਲਿਸਟ ਹੈਗੇ ਆ ਆਉਣ ਦੇ ਚਾਂਸਿਸ ਹੈ, ਕਿਉਂ ਹੈ, ਕੀ ਰੀਜ਼ਨਸ ਹੈ, ਤਾਂ ਸਾਰਾ ਕੁਝ ਆਪਾਂ ਇਹਦੇ ਵਿੱਚ ਦੇਖਾਂਗੇ। ਤੁਹਾਨੂੰ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਪਲੀਜ਼ ਇਸ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ, ਜਿਸ ਨਾਲ ਤੁਹਾਨੂੰ ਆਉਣ ਵਾਲੀ ਸਾਰੀ ਲੇਟੈਸਟ ਵੀਡੀਓ ਦੀ ਅਪਡੇਟ ਟਾਈਮ ਸਿਰ ਮਿਲ ਜਾਏਗੀ। ਫੇਸਬੁੱਕ ਤੇ ਵੀ ਤੁਸੀਂ ਫੋਲੋ ਕਰ ਸਕਦੇ ਹੋ, ਉਸਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ 'ਚੋਂ ਮਿਲ ਜਾਏਗਾ। ਤਾਂ ਸ਼ੁਰੂ ਕਰਦੇ ਹਾਂ ਇਸ ਵੀਡੀਓ ਨੂੰ। ਤੁਸੀਂ ਦੇਖ ਸਕਦੇ ਹੋ ਅਜੀਤ ਜਲੰਧਰ ਦੀ ਅਖਬਾਰ ਦੇ ਵਿੱਚ ਆਈ ਹੋਈ ਇਹ ਖਬਰ ਹੈਗੀ ਹੈ, ਤੇ ਖਬਰ ਕੀ ਹੈ, ਮਾਸਟਰ ਕੈਡਰ ਅੰਗਰੇਜ਼ੀ ਦੀ ਭਰਤੀ ਸੰਬੰਧੀ ਹੈਰਾਨੀਜਨਕ ਤੱਥ ਆਏ ਸਾਹਮਣੇ। ਤਾਂ ਜਿਹੜੀ ਆਪਣੇ ਮਾਸਟਰ ਕੈਡਰ 3704 ਜਿਹੜੀਆਂ ਹੈਗੀਆਂ ਨੇ ਪੋਸਟਾਂ ਨਿਕਲੀਆਂ ਹੋਈਆਂ ਨੇ, ਆਪਾਂ ਨੂੰ ਪਤਾ ਉਹਦੀ ਭਰਤੀ ਜਿਹੜੀ ਹੈ ਚੱਲ ਰਹੀ ਹੈ, ਸਕਰੂਟਨੀ ਜਿਹੜੀ ਉਹਦੇ ਸ਼ਡਿਊਲ ਆ ਚੁੱਕੇ ਨੇ, ਤੇ ਉਹਦੇ ਰਿਲੇਟਡ ਇੱਥੇ ਖਬਰ ਆਈ ਹੈ ਕਿ ਉਹਦੇ ਵਿੱਚ ਹੈਰਾਨੀਜਨਕ ਤੱਥ ਸਾਹਮਣੇ ਆਏ ਨੇ। ਕੀ ਉਹ ਤੱਥ ਹੈਗਾ ਜਿਹੜਾ ਸਾਹਮਣੇ ਆਇਆ, ਆਪਾਂ ਪੜ੍ਹਦੇ ਹਾਂ। ਤਰਨ ਤਾਰਨ ਦੀ ਜੀ ਇਹ ਖਬਰ ਲਗਾਈ ਹੋਈ ਹੈ 30 ਜਨਵਰੀ। ਪਰਮੀਤ ਜੋਸ਼ੀ ਦੀ ਖਬਰ, 3704 ਮਾਸਟਰ ਕੈਡਰ ਦੀ ਚੱਲ ਰਹੀ ਭਰਤੀ ਵਿੱਚ ਮਾਸਟਰ ਕੈਡਰ ਅੰਗਰੇਜ਼ੀ ਦੀ ਓਪਨ ਕੈਟੇਗਰੀ ਦੀ ਸਕਰੂਟਨੀ ਲਿਸਟ ਵਿੱਚ ਹੈਰਾਨੀਜਨਕ ਤੱਥ ਜਿਹੜੇ ਆ ਉਹ ਸਾਹਮਣੇ ਆਏ ਆ। ਇਸ ਵਿੱਚ ਇੱਕ ਉਮੀਦਵਾਰ ਕੁਲਜੀਤ ਕੌਰ ਲਗਾਤਾਰ 4 ਵੱਖ-ਵੱਖ ਕੈਟੇਗਰੀਆਂ ਵਿੱਚ ਅਪੀਅਰ ਹੋਈ ਹੈ, ਤਾਂ ਇੱਕ ਕੈਂਡੀਡੇਟ ਜਿਹੜਾ ਹੈਗਾ ਉਹ 4 ਕੈਟੇਗਰੀ ਦੇ ਵਿੱਚ ਜਿਹੜਾ ਅਪੀਅਰ ਹੋ ਰਿਹਾ। ਉਹ ਲੜੀ ਨੰਬਰ 343, 344, 345 ਤੇ 346 ਤੇ ਕ੍ਰਮਵਾਰ BC ਜਰਨਲ, BC ਐਕਸ ਸਰਵਿਸਮੈਨ ਅਤੇ ਐਕਸ ਸਰਵਿਸਮੈਨ ਜਰਨਲ ਕੈਟੇਗਰੀਆਂ ਵਿੱਚ ਅਪੀਅਰ ਹੋਈ ਹੈ। ਕੈਂਡੀਡੇਟ ਕਈ ਕੈਟੇਗਰੀ ਦੇ ਵਿੱਚ ਜਿਹੜਾ ਉਹ ਅਪੀਅਰ ਹੋ ਰਿਹਾ ਹੈ। ਇਸ ਤਰ੍ਹਾਂ ਹੀ ਇੱਕ ਹੋਰ ਇੱਥੇ ਗੱਲ ਕੀਤੀ ਗਈ ਹੈ, ਇਸ ਤਰ੍ਹਾਂ ਜਗਰੂਪ ਸਿੰਘ ਲੜੀ ਨੰਬਰ 41, 42 ਜਰਨਲ ਅਤੇ ਕਮਜ਼ੋਰ ਵਰਗ ਵਿੱਚ, ਪੂਜਾ ਰਾਣੀ ਲੜੀ ਨੰਬਰ 102 ਅਤੇ 3 ਜਰਨਲ ਅਤੇ ਕਮਜ਼ੋਰ ਵਰਗ ਵਿੱਚ, ਸਿਕੰਦਰ ਸਿੰਘ 235 ਤੇ 236 ਜਰਨਲ ਤੇ ਕਮਜ਼ੋਰ ਵਰਗ ਵਿੱਚ, ਇੱਦਾਂ ਹੀ ਜਸਪ੍ਰੀਤ ਕੌਰ 401 ਤੇ 402 ਜਰਨਲ ਤੇ ਕਮਜ਼ੋਰ ਵਰਗ ਵਿੱਚ, ਔਰ ਇਸੇ ਤਰ੍ਹਾਂ ਕਮਲਪ੍ਰੀਤ ਕੌਰ 405 ਤੇ 406 ਆਜ਼ਾਦੀ ਘੁਲਾਟੀਏ ਅਤੇ ਜਰਨਲ ਵਰਗ, ਕਾਂਤਾ ਰਾਣੀ 432 ਤੇ 433 ਕਮਜ਼ੋਰ ਵਰਗ ਅਤੇ ਜਰਨਲ ਵਰਗ ਵਿੱਚ ਅਪੀਅਰ ਹੋਏ ਹਨ। ਇੱਦਾਂ ਹੀ ਹੋਰ ਵੀ ਕਈ ਜਿਹੜੇ ਕੈਂਡੀਡੇਟਸ ਹੋ ਸਕਦੇ ਹਨ ਜਿਹੜੇ ਇੱਕ ਤੋਂ ਵੱਧ ਕੈਟੇਗਰੀਜ਼ ਦੇ ਵਿੱਚ ਅਪੀਅਰ ਹੋ ਰਹੇ ਹੈ। ਦੇਖੋ ਇਸ ਨਾਲ ਹੋਏਗਾ ਕਿ ਜਦੋਂ ਇੱਕ ਕੈਂਡੀਡੇਟ ਕਈ ਕੈਟੇਗਰੀਜ਼ ਦੇ ਵਿੱਚ ਜਿਹੜਾ ਹੈਗਾ, ਇੱਕ ਤਾਂ ਇੱਥੇ ਜਿਹੜੀ ਖਬਰ ਬਣ ਰਹੀ ਹੈ ਉਹ ਇਹ ਬਣਦੀ ਹੈ ਕਿ ਇੱਕ ਤਾਂ ਜਾਲੀ ਸਰਟੀਫਿਕੇਟ ਵਾਲੇ ਜਿਹੜੇ ਇੱਥੇ ਕੇਸ ਨਿਕਲ ਕੇ ਆਉਂਦੇ ਨੇ ਕਿ ਕਈ ਕੈਂਡੀਡੇਟਸ ਇੱਦਾਂ ਦੇ ਆ ਜੋ ਜਾਲੀ ਸਰਟੀਫਿਕੇਟਸ ਨੂੰ ਯੂਜ਼ ਕਰ ਰਹੇ ਆ। ਤਾਂ ਉਹ ਜਿਹੜੇ ਜਾਲੀ ਸਰਟੀਫਿਕੇਟ ਦੀ ਪੜਤਾਲ ਜਿਹੜੀ ਆ ਉਹ ਜਾਰੀ ਕਰ ਦਿੱਤੀ ਗਈ ਹੈ ਸਰਕਾਰ ਨੇ, ਤੇ ਉਹ ਕੈਂਡੀਡੇਟਸ ਵੀ ਜਿਹੜੇ ਆ ਫਿਰ ਉਹਨਾਂ ਦੇ ਸਰਟੀਫਿਕੇਟ ਜਿਹੜੇ ਆ ਉਹ ਕੈਂਸਲ ਕੀਤੇ ਜਾਣਗੇ, ਜਿਸ ਨਾਲ ਸੀਟਾਂ ਖਾਲੀ ਹੋਣ ਦੇ ਪੂਰੇ ਚਾਂਸ ਹੈ। ਉਸ ਤੋਂ ਬਾਅਦ ਜਿਵੇਂ ਹੁਣ ਇੱਕ ਕੈਂਡੀਡੇਟ ਅਗਰ 4 ਕੈਟੇਗਰੀਆਂ ਦੇ ਵਿੱਚ ਅਪੀਅਰ ਹੋ ਰਿਹਾ ਤਾਂ ਉਹਨੂੰ ਜਿਹੜੀ ਜੋਬ ਹੈਗੀ ਉਹ ਕਿਸੇ ਇੱਕ ਕੈਟੇਗਰੀ ਦੇ ਵਿੱਚ ਹੀ ਲੈ ਸਕਦਾ ਨਾ, ਉਹ ਇੱਕ ਥਾਂ 'ਤੇ ਹੀ ਸਿਲੈਕਟ ਹੋ ਸਕਦਾ। ਬਾਕੀ ਸਾਰੀਆਂ ਜਿਹੜੀ ਸੀਟਸ ਹੈ ਫਿਰ ਉਹ ਖਾਲੀ ਹੋਣਗੀਆਂ, ਤਾਂ ਉਸ ਨਾਲ ਵੀ ਜਿਹੜੇ ਹੈਗੇ ਸੈਕਿੰਡ ਲਿਸਟ ਆਉਣ ਦੇ ਜਿਹੜੇ ਪੂਰੇ ਚਾਂਸ ਬਣਦੇ ਆ ਮਾਸਟਰ ਕੈਡਰ ਦੇ। ਤਾਂ ਕਿਉਂਕਿ ਇੱਕੋ ਹੀ ਕੈਂਡੀਡੇਟ ਦੇਖੋ 4 ਕੈਟੇਗਰੀਆਂ, 2 3 ਕੈਟੇਗਰੀਆਂ ਦੇ ਵਿੱਚ ਅਪੀਅਰ ਹੋਏ ਆ। ਦੇਖੋ ਅੱਗੇ ਇਹਨਾਂ ਨੇ ਖਬਰ ਲਿਖੀ ਹੈ ਕਿ ਸਰਕਾਰ ਮਿਸ਼ਨ 100% ਅਤੇ ਗੁਣਾਤਮਕ ਸਿੱਖਿਆ ਦਾ ਦਾਅਵਾ ਕਰਦੀ ਹੈ। ਦੂਸਰੇ ਪਾਸੇ ਅਜਿਹੇ ਉਮੀਦਵਾਰਾਂ ਨੂੰ ਵੀ ਸਕਰੂਟਨੀ ਲਈ ਬੁਲਾਇਆ ਗਿਆ ਹੈ ਜੋ ਕਿ ਪਾਸ ਅੰਕ ਵੀ ਹਾਸਿਲ ਨਹੀਂ ਕਰ ਸਕੇ। ਬਿਲਕੁਲ, ਤੁਸੀਂ ਅਗਰ ਰਿਜ਼ਲਟ ਵਿੱਚ ਦੇਖੋ ਤਾਂ ਜਿਵੇਂ ਦੇਖੋ ਇਹਨਾਂ ਨੇ ਗੱਲ ਕਹੀ ਹੈ ਕਿ ਇਹਨਾਂ ਵਿੱਚ ਰਾਖਵੀਂ ਸ਼੍ਰੇਣੀ ਅਧੀਨ 43 ਅੰਕ ਲੈਣ ਵਾਲੇ ਉਮੀਦਵਾਰ ਨੂੰ ਵੀ ਸਕਰੂਟਨੀ ਲਈ ਬੁਲਾਇਆ ਗਿਆ। ਲੇਕਿਨ ਜਿਹੜੇ ਵੱਧ ਤੋਂ ਵੱਧ, ਜਿਵੇਂ ਆਪਾਂ ਓਪਨ ਕੈਟੇਗਰੀ ਦੀ ਗੱਲ ਕਰ ਲਈਏ ਤਾਂ ਉਹਦੀ ਜਿਹੜੀ ਕੱਟ ਆਫ ਲਿਸਟ ਹੈਗੀ ਉਹ ਕੱਟ ਆਫ ਜਿਹੜੀ ਹੈ ਬਹੁਤ ਉੱਚੀ ਹੀ ਜਿਹੜੀ ਹੈ ਉਹ ਖਤਮ ਹੋ ਜਾਂਦੀ ਹੈ। ਤਾਂ ਵੱਧ ਨੰਬਰ 43 ਤੋਂ ਕਿਤੇ ਵੱਧ ਨੰਬਰ ਲੈਣ ਵਾਲੇ ਜਿਹੜੇ ਕੈਂਡੀਡੇਟਸ ਆ ਉਹ ਕਿਤੇ ਨਾ ਕਿਤੇ ਅੱਜ ਘਰੇ ਬੈਠੇ ਆ, ਪਰ 43 ਨੰਬਰ ਲੈਣ ਵਾਲਾ ਜਾਂ ਇਹ ਤੋਂ ਘੱਟ ਨੰਬਰ ਲੈਣ ਵਾਲੇ ਜਿਹੜੇ ਕੈਂਡੀਡੇਟਸ ਹੈਗੇ ਆ ਉਹਨਾਂ ਨੂੰ ਬੁਲਾਇਆ ਗਿਆ ਸਕਰੂਟਨੀ ਦੇ। ਤਾਂ ਇਹ ਵੀ ਜਿਹੜੀ ਇੱਕ ਆਪਾਂ ਨੂੰ ਸੋਚ 'ਚ ਪਾਉਣ ਵਾਲੀ ਗੱਲ ਹੈਗੀ ਆ ਕਿ ਅਜਿਹੇ ਅਧਿਆਪਕ ਆਪਣੇ ਕਿੱਤੇ ਤੇ ਬੱਚਿਆਂ ਦੇ ਭਵਿੱਖ ਨਾਲ ਨਿਆਂ ਕਰ ਪਾਉਣਗੇ। ਇੱਥੋਂ ਤੱਕ ਕਿ TET ਵਿੱਚ ਵੀ ਪਾਸ ਹੋਣ ਲਈ ਘੱਟ ਤੋਂ ਘੱਟ ਯੋਗਤਾ ਅੰਕ 60% ਜਰਨਲ ਲਈ ਤੇ 55% ਰਾਖਵੀਂ ਸ਼੍ਰੇਣੀ ਲਈ ਲਾਜ਼ਮੀ ਹਨ, ਪਰ ਅਧਿਆਪਕ ਭਰਤੀ ਲਈ ਲਏ ਗਏ ਵਿਸ਼ਾ ਟੈਸਟ ਵਿੱਚ ਘੱਟੋ ਘੱਟ ਯੋਗਤਾ ਅੰਕ ਨਿਰਧਾਰਿਤ ਨਹੀਂ ਕੀਤੇ ਗਏ। ਬਿਲਕੁਲ ਬਹੁਤ ਇੰਪੋਰਟੈਂਟ ਪੁਆਇੰਟ ਜੀ ਇੱਥੇ ਜਿਹੜਾ ਅਖਬਾਰ ਦੇ ਵਿੱਚ ਦਿੱਤਾ ਗਿਆ ਹੈਗਾ, ਬਹੁਤ ਸੋਚਣ ਵਾਲਾ ਪੁਆਇੰਟ ਬਣਦਾ ਹੈਗਾ ਕਿ ਜ਼ਿਆਦਾ ਨੰਬਰ ਲੈਣ ਵਾਲੇ, ਕਿਉਂਕਿ ਕੱਟ ਆਫ ਜਿਹੜੀ ਆ ਉਹਨਾਂ ਦੀ ਉੱਪਰ ਹੀ ਖਤਮ ਹੋ ਗਈ ਹੈ, ਤਾਂ ਉਹ ਬੱਚੇ ਜਿਹੜੇ ਉਹ ਕੈਂਡੀਡੇਟਸ ਆ ਉਹ ਘਰੇ ਬੈਠੇ ਆ। ਲੇਕਿਨ ਇੰਨੇ ਘੱਟ ਨੰਬਰ ਲੈਣ ਵਾਲੇ ਜਿਹੜੇ ਹੈਗੇ ਆ ਉਹ ਅੱਜ ਟੀਚਰ ਲਈ ਉਹਨਾਂ ਨੂੰ ਸਕਰੂਟਨੀ 'ਤੇ ਬੁਲਾਇਆ ਗਿਆ। ਤੇ ਜਿਹੜਾ ਅਧਿਆਪਕ ਯੋਗਤਾ ਪਰਖਣ ਲਈ ਜਿਹੜਾ ਇਹ ਟੈਸਟ, ਜਿਹੜਾ ਆਪਾਂ ਟੈਟ ਟੈਸਟ ਦਿੰਦੇ ਹਾਂ, ਉੱਥੇ ਵੀ 60% ਜਿਹੜੀ ਘੱਟੋ ਘੱਟ ਮਿਨੀਮਮ ਜਿਹੜੇ ਹੈਗੇ ਯੋਗਤਾ ਅੰਕ ਰੱਖੇ ਜਾਂਦੇ ਆ, ਪਰ ਇਸ ਟੈਸਟ ਦੇ ਵਿੱਚ ਕੋਈ ਵੀ ਇੱਦਾਂ ਦਾ ਯੋਗਤਾ ਅੰਕ ਘੱਟੋ ਘੱਟ ਨਿਰਧਾਰਿਤ ਨਹੀਂ ਕੀਤਾ ਗਿਆ। ਇਸ ਸਭ ਨੂੰ ਦੇਖਦੇ ਆ ਵਿਭਾਗ ਨੂੰ ਢੁਕਵੇਂ ਕਦਮ ਚੁੱਕਣੇ ਚਾਹੀਦੇ ਹਨ ਅਤੇ ਕੈਟੇਗਰੀ ਸਰਟੀਫਿਕੇਟਾਂ ਦੀ ਬਾਰੀਕੀ ਜਾਂਚ ਕਰਨੀ ਚਾਹੀਦੀ ਹੈ। ਤਾਂ ਕੈਟੇਗਰੀ ਵਾਲੇ ਜਿਹੜੇ ਹੈਗੇ ਆ ਉਹਨਾਂ ਨੇ ਅਗਰ ਇੱਕ ਤੋਂ ਵੱਧ ਕੈਟੇਗਰੀ ਸਰਟੀਫਿਕੇਟ ਐਡ ਕੀਤੇ ਹੋਏ ਆ, ਇੱਕ ਤੋਂ ਵੱਧ ਕੈਟੇਗਰੀ ਦੇ ਵਿੱਚ ਬੱਚੇ ਅਪੀਅਰ ਹੋ ਰਹੇ ਆ, ਤਾਂ ਡੈਫੀਨੇਟਲੀ ਉਹਨਾਂ ਦੇ ਕੈਟੇਗਰੀ ਸਰਟੀਫਿਕੇਟ ਦੀ ਚੰਗੀ ਤਰ੍ਹਾਂ ਜਾਂਚ ਹੋਣੀ ਚਾਹੀਦੀ ਹੈ। ਤਾਂ ਦੇ ਲਈ ਜਿਹੜੇ ਉਹਨਾਂ ਦੀ ਉਪਰਾਲੇ ਆ ਸਰਕਾਰ ਉਹ ਕਰ ਰਹੀ ਹੈ। ਆਪਾਂ ਦੇਖੋ ਇੱਕ ਖਬਰ ਹੋਰ ਤੁਹਾਨੂੰ ਦਿਖਾਉਂਦੇ ਹਾਂ
ਹਾਂਜੀ, ਤੁਸੀਂ ਦੇਖ ਸਕਦੇ ਹੋ ਇੱਥੇ ਜਾਲੀ ਸਰਟੀਫਿਕੇਟ ਦੀ ਜਾਂਚ ਕਰਕੇ ਸਿੱਖਿਆ ਸਕੱਤਰ ਐਸਸੀ ਕਮਿਸ਼ਨ ਨੇ ਚਾੜੇ ਆਦੇਸ਼। ਤਾਂ ਇਹ ਵੀ ਇੱਕ ਜਿਹੜੀ ਖਬਰ ਹੈਗੀ ਆ ਉਹ ਆਈ ਹੈ ਅਖਬਾਰ ਦੇ ਵਿੱਚ ਕਿ ਉਹਨਾਂ ਦੇ ਜਾਲੀ ਸਰਟੀਫਿਕੇਟ ਜਿਹੜੇ ਕੈਂਡੀਡੇਟ ਯੂਜ਼ ਕਰ ਰਹੇ ਉਹਨਾਂ ਦੀ ਜਾਂਚ ਜਿਹੜੀ ਹੈ ਪੂਰੀ ਤਰ੍ਹਾਂ ਸ਼ੁਰੂ ਹੋ ਚੁੱਕੀ ਹੈ। ਹੁਣ ਕਿਉਂਕਿ ਸਰਟੀਫਿਕੇਟ ਦੀ ਜਿਹੜੀ ਇਹ ਜਾਂਚ ਹੈਗੀ ਹੈ ਸ਼ੁਰੂ ਹੋ ਚੁੱਕੀ ਹੈ, ਜਿਸ ਨਾਲ ਕੈਂਡੀਡੇਟਸ ਦੇ ਜਿਹੜੇ ਸੀਟਾਂ ਨੇ ਉਹ ਖਾਲੀ ਹੋਣਗੇ ਇਹਨਾਂ ਕੈਂਡੀਡੇਟਸ ਦੀਆਂ, ਜਿਸ ਨਾਲ ਮਾਸਟਰ ਕੈਡਰ ਦੀ ਜਿਹੜੀ ਸੈਕਿੰਡ ਲਿਸਟ ਆਉਣ ਦੀ ਪੂਰੇ ਚਾਂਸਿਸ ਬਣ ਰਹੇ ਆ। ਬਾਕੀ ਹੋਰ ਵੀ ਬਹੁਤ ਸਾਰੇ ਰੀਜ਼ਨ ਹੈਗੇ ਆ ਜਿਸ ਕਰਕੇ ਸੈਕਿੰਡ ਲਿਸਟ ਆਏਗੀ। ਜਿਵੇਂ ਆਪਾਂ ਦੇਖ ਸਕਦੇ ਹਾਂ ਕਈ ਕੈਟੇਗਰੀਜ਼ ਦੇ ਵਿੱਚ ਆਪਾਂ ਦੇਖਿਆ ਟੋਟਲ ਪੋਸਟ ਜਿਹੜੀਆਂ ਉਹ ਜ਼ਿਆਦਾ ਨੇ, ਲੇਕਿਨ ਉਹਦੇ ਵਿੱਚ ਕੋਲਡ ਕੈਂਡੀਡੇਟਸ ਆ ਜਿਹੜੇ ਘੱਟ ਹੈਗੇ ਆ, ਇਸ ਕਰਕੇ ਉਹ ਸੀਟਾਂ ਹਲੇ ਵੀ ਖਾਲੀ ਪਈਆਂ। ਉੱਥੇ ਵੀ ਬੁਲਾਏ ਜਾਣਗੇ ਬੱਚੇ, ਹਾਲਾਂਕਿ ਵੈਸੇ ਕਾਫੀ ਬੱਚੇ ਇਹਨਾਂ ਨੇ ਉਹ ਕੈਟੇਗਰੀਜ਼ ਦੇ ਵਿੱਚ ਵੱਧ ਵੀ ਬੁਲਾ ਰੱਖੇ ਆ, ਪਰ ਅਗਰ ਉੱਥੇ ਐਡਜਸਟ ਨਹੀਂ ਹੁੰਦੇ ਤਾਂ ਫਿਰ ਉਹਨਾਂ ਦੀ ਜਿਹੜੀ ਸੈਕਿੰਡ ਲਿਸਟ ਆ ਉਹ ਦੁਬਾਰਾ ਆਏਗੀ। ਆਹ ਜਿਹੜਾ ਆਪਾਂ ਅੱਜ ਕਾਰਨ ਪੜ੍ਹਿਆ ਇਹਦੇ ਕਰਕੇ ਵੀ ਸੈਕਿੰਡ ਲਿਸਟ ਦੁਬਾਰਾ ਆਏਗੀ। ਬਾਕੀ ਹੋਰ ਕਿਹੜੇ ਕਾਰਨ ਬਣਦੇ ਆ ਉਹਦੀ ਆਪਾਂ ਇੱਕ ਆਲਰੇਡੀ ਵੀਡੀਓ ਬਣਾਈ ਸੀਗੀ, ਤੁਹਾਨੂੰ ਚੈਨਲ 'ਤੇ ਮਿਲ ਜਾਏਗੀ, ਉਸਦਾ ਲਿੰਕ ਵੀ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਹੈਗਾ। ਤਾਂ ਇਹਨਾਂ ਸਾਰੇ ਕਾਰਨਾਂ ਕਰਕੇ ਮਾਸਟਰ ਕੈਡਰ ਦੀ ਜਿਹੜੀ ਸੈਕਿੰਡ ਲਿਸਟ ਆਉਣ ਦੇ ਚਾਂਸ ਹੈ ਜਿਹੜੇ ਉਹ ਪੂਰੇ ਬਣ ਰਹੇ ਨੇ। ਬਾਕੀ ਕਿਉਂਕਿ ਆਪਾਂ ਨੂੰ ਪਤਾ ਹੈ ਕਿ ਕਈ ਕੈਂਡੀਡੇਟਸ ਇੱਦਾਂ ਦੇ ਆ ਜੋ ਈਟੀਟੀ ਦੇ ਵਿੱਚ ਵੀ ਆਪਣਾ ਜਿਹੜਾ ਹੈ ਪੇਪਰ ਭਰਿਆ ਸੀ, ਉਹਨਾਂ ਨੇ ਪੇਪਰ ਭਰਦੇ ਨੇ ਅਤੇ ਮਾਸਟਰ ਕੈਡਰ ਦੇ ਵਿੱਚ ਵੀ ਪੇਪਰ ਭਰਦੇ ਆ ਕਿਉਂਕਿ ਉਹਨਾਂ ਨੇ ਬੀਐਡ ਵੀ ਕੀਤੀ ਹੁੰਦੀ ਹੈ। ਤਾਂ ਇਸ ਕਰਕੇ ਹੁਣ ਕਈ ਜਿਹੜੇ ਹੈਗੇ ਆ ਕੈਂਡੀਡੇਟਸ, ਬਹੁਤ ਸਾਰੇ ਕੈਂਡੀਡੇਟਸ ਇੱਦਾਂ ਦੇ ਹੁੰਦੇ ਆ ਕਿ ਉਹ ਬੀਐਡ ਦੇ ਵਿੱਚ ਜਿਹੜੇ ਆ ਉਹ ਐਲੀਜੀਬਲ ਹੋ ਜਾਂਦੇ ਆ, ਨਿਕਲ ਜਾਂਦੇ ਆ ਇੱਥੇ, ਯਾਨੀ ਕਿ ਬੀਐਡ ਦੇ ਵਿੱਚ ਉਹਨਾਂ ਨੂੰ ਜੋਬ ਮਿਲ ਜਾਂਦੀ ਹੈ। ਤਾਂ ਫਿਰ ਉਹ ਈਟੀਟੀ ਦੀਆਂ ਉੱਥੇ ਜਿਹੜੀਆਂ ਪੋਸਟਾਂ ਨੇ ਉਹ ਖਾਲੀ ਹੋ ਜਾਣਗੀਆਂ, ਤਾਂ ਫਿਰ ਉਹਨਾਂ ਦੀ ਇੱਕ ਲਿਸਟ ਜਿਹੜੀ ਆ ਆਉਣ ਦੇ ਉਹ ਚਾਂਸਿਸ ਬਣਦੇ ਨੇ। ਕਿਉਂਕਿ ਜਿਹੜੇ ਬੀਐਡ ਦੇ ਵਿੱਚ ਸਿਲੈਕਟ ਹੋ ਜਾਣਗੇ ਕੈਂਡੀਡੇਟ, ਫਿਰ ਉਹ ਈਟੀਟੀ ਦੀ ਪੋਸਟ ਲਈ ਐਲੀਜੀਬਲ ਨਹੀਂ ਹੁੰਦੇ, ਫਿਰ ਉੱਥੇ ਜਿਹੜੀ ਉਹ ਪੋਸਟ ਖਾਲੀ ਹੋ ਜਾਂਦੀ ਹੈ, ਜਿਸ ਕਰਕੇ ਈਟੀਟੀ ਦੀ ਇੱਕ ਲਿਸਟ ਜਿਹੜੀ ਆ ਹੋਰ ਉਹ ਆਉਣ ਦੇ ਪੂਰੇ ਚਾਂਸ ਨੇਗੇ। ਤਾਂ ਈਟੀਟੀ ਵਾਲੇ ਵੀ ਤਿਆਰ ਰਹੋ, ਧਿਆਨ ਰੱਖੋ, ਰੋਜ਼ ਆਫੀਸ਼ੀਅਲ ਵੈਬਸਾਈਟ 'ਤੇ ਤੁਸੀਂ ਵਿਜ਼ਿਟ ਕਰਦੇ ਰਹੋ, ਕਿਉਂਕਿ ਇੱਕ ਲਿਸਟ ਜਿਹੜੀ ਆ ਉਹ ਹੋਰ ਆਉਣ ਦੇ ਪੂਰੇ ਚਾਂਸ ਹੈਗੇ ਆ ਈਟੀਟੀ ਦੇ, ਜਿੱਥੇ ਬਾਕੀ ਬੱਚਿਆਂ ਨੂੰ, ਬਾਕੀ ਕੈਂਡੀਡੇਟਸ ਨੂੰ ਪੂਰਾ ਮੌਕਾ ਮਿਲੇਗਾ। ਜਿਵੇਂ ਹੀ ਈਟੀਟੀ ਦੀ ਸੈਕਿੰਡ ਜਿਹੜੀ ਲਿਸਟ ਹੈਗੀ ਪਹਿਲਾਂ ਅਪਲੋਡ ਕੀਤੀ ਗਈ ਸੀ, ਥਰਡ ਲਿਸਟ ਜਦ ਹੀ ਆਉਂਦੀ ਹੈ ਤਾਂ ਆਪਾਂ ਆਪਣੇ ਇਸ ਚੈਨਲ 'ਤੇ ਅਪਲੋਡ ਕਰ ਦੇਵਾਂਗੇ। ਉਸ ਦੇ ਬਾਰੇ ਜਾਣਕਾਰੀ ਤੁਹਾਨੂੰ ਇਸੇ ਚੈਨਲ 'ਤੇ ਜਿਹੜੀ ਆ ਉਹ ਮਿਲ ਜਾਏਗੀ। ਅਤੇ ਜਿਵੇਂ ਮਾਸਟਰ ਕੈਡਰ ਦੀ ਵੀ ਸੈਕਿੰਡ ਲਿਸਟ ਆਉਂਦੀ ਹੈ ਆਪਾਂ ਤੁਹਾਨੂੰ ਇਸੇ ਚੈਨਲ 'ਤੇ ਅਪਡੇਟ ਕਰ ਦਾਂਗੇ। ਈਟੀਟੀ ਦੀ ਥਰਡ ਲਿਸਟ ਜਿਹੜੀ ਆਏਗੀ ਉਹ ਇਸ ਗੱਲ 'ਤੇ ਡਿਪੈਂਡ ਕਰਦੀ ਹੈ ਕਿ ਮਾਸਟਰ ਕੈਡਰ ਦੇ ਵਿੱਚ ਬੀਐਡ ਦੇ ਕਿੰਨੇ ਕੈਂਡੀਡੇਟ ਜਿਹੜੇ ਸਿਲੈਕਟ ਹੁੰਦੇ ਆ। ਉੱਥੇ ਜਿਹੜੇ ਈਟੀਟੀ ਵੀ ਭਰੀ ਸੀ ਜਿਨ੍ਹਾਂ ਨੇ ਅਤੇ ਬੀਐਡ ਵੀ ਭਰੀ ਸੀ, ਤਾਂ ਉਹਦੇ ਵਿੱਚੋਂ ਜਿੰਨੇ ਕੈਂਡੀਡੇਟਸ ਬੀਐਡ ਦੇ ਵਿੱਚ ਸਿਲੈਕਟ ਹੋਣਗੇ ਤਾਂ ਫਿਰ ਉਨੇ ਹੀ ਕੈਂਡੀਡੇਟਸ ਦੇ 'ਤੇ ਡਿਪੈਂਡ ਕਰਦਾ ਹੈਗਾ ਕਿ ਜਿਹੜੀ ਥਰਡ ਲਿਸਟ ਆਏਗੀ ਈਟੀਟੀ ਦੀ, ਅਤੇ ਉਹਦੇ ਵਿੱਚ ਕਿੰਨੇ ਕੈਂਡੀਡੇਟਸ ਜਿਹੜੇ ਅੱਗੇ ਸਿਲੈਕਟ ਹੁੰਦੇ ਆ। ਅਤੇ ਇਹ ਸੀਗੀ ਜੀ ਅੱਜ ਦੀ ਇਨਫੋਰਮੇਸ਼ਨ ਜਿਹੜੀ ਕਿ ਆਪਾਂ ਡਿਸਕਸ ਕੀਤੀ ਮਾਸਟਰ ਕੈਡਰ ਦੇ ਵੀ ਬਾਰੇ। ਜਿਹੜਾ ਆਰਟੀਕਲ ਆਇਆ ਸੀ ਅਜੀਤ ਦੀ ਆਪਾਂ ਖਬਰ ਦੇਖੀ ਇਹਦੇ ਵਿੱਚ, ਅਤੇ ਡਿਸਕਸ ਕੀਤਾ ਕਿ ਈਟੀਟੀ ਦੀ ਜਿਹੜੀ ਹੈਗੀ ਆ ਥਰਡ ਲਿਸਟ ਆਉਣ ਦੇ ਜਿਹੜੇ ਇੱਥੇ ਚਾਂਸਿਸ ਬਣ ਰਹੇ ਆ। ਆਈ ਹੋਪ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ। ਪਲੀਜ਼ ਇਸ ਨੂੰ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਅਤੇ ਨਾਲੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਥੈਂਕ ਯੂ।